ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਮੇਰਾ ਕੰਮ ਜਿਹੜਾ ਹਾਲ ਮਾਏ ਮੇਰੀ ਲਾਲ ਹੋ ਗਈ ਭਿੱਜ ਕੇ। ਮੈਂ ਤੈਨੂੰ ਕੀ ਹੋ ਗਿਆ? ਜਾ ਗਿਆ ਬੁੜੀਏ ਪਰੇ ਮੈਂ ਜਦੋਂ ਦੇਖ ਲੋ ਤੈਨੂੰ ਸਾਰਾ ਵਿਛੋੜਨਾ ਵਿਆਹ ਤੋਂ ਪਹਿਲਾਂ ਕਹਿੰਦਾ ਸੀ ਮੈਂ ਇਹੋ ਜਿਹੀ ਜੋੜੀ ਨੀ ਦੇਖੀ, ਹੁਣ ਜਿੱਦਣ ਕਿਤੇ ਮੈਨੂੰ ਮਿਲ ਗਿਆ ਨਾ ਸਾਲੀ ਜੀਵ ਨੇ ਮਿਲ ਕੇ ਸਾਲੀ ਦੀਆਂ ਲੱਤਾਂ ਵੱਢੂਗਾ। ਤੇ ਹੁਣ ਤੱਕ ਵੱਡੀਆਂ ਕਿਉਂ ਨੀ? ਅਗਲਾ ਤਕੜਾ ਖਾਖਾਸ਼ੀ ਪਾੜ ਦੂਏ ਦੀਆਂ ਬਸ ਕਰਾ ਲੰਬੜ ਤੇਰਾ ਨਾ ਕੀ ਲੜ ਗਿਆ ਭਾਈ ਤੇਰੇ ਤੁਹਾਡੀ ਕੁੜੀ। ਹਾਏ ਮਾਮੀ ਕੁੜੀ ਹੈ ਕਿ ਠੂਹਾ ਹੀ ਜੰਮਦਾ ਇਹਨਾਂ ਨੇ ਚੱਕ ਦੇ ਫੱਟੇ ਨਾਲ ਆ ਲੰਬੜ ਤੇਰਾ ਤੈਨੂੰ ਕੀ ਪਤਾ ਉਹ ਵਿਆਹ ਤੋਂ ਪਹਿਲਾਂ ਐਡਾ ਐਡਾ ਡੋਲਾ ਹੁੰਦਾ ਸੀ ਆ ਮੁਰਗਿਆ ਪਾਣੇ ਦਾ ਬੰਦਾ ਆ ਤੁਹਾਡੀ ਕੁੜੀ ਨੇ ਮੂੰਗੀ ਦੀ ਦਾਲ ਤੇ ਲਾਤਾ। ਇਹਦਾ ਕੋਈ ਕਸੂਰ ਨੀ, ਮੇਰੇ ਵਾਲਾ ਬੋਲਦਾ ਇਹਦੇ ਚ। ਆਹੋ ਮੈਂ ਜਿੰਨਾ ਜਿਹੜਾ ਇਹਦੇ ਚ ਬੋਲਦਾ ਗੱਲਾਂ ਪਾੜਦੀ ਆ। ਜੀਜੇ ਸਾਰਿਆਂ ਨੂੰ ਪਤਾ ਵੀ ਤੁਸੀਂ ਭਲਾਈ ਹੈ ਨਾ, ਇਹ ਕੋਈ ਕੱਟੜੂ ਬਛੜੂ ਹੈ ਜਿਹੜੀ ਮੈਂ ਇਹਦੇ ਮੂੰਹ ਚ ਨਾਲ ਠੋਕਤੀ। ਬਸ ਕਰਾ ਲੰਬੜਦਾਰਾ ਓ ਮੈਂ ਕੱਟੜੂ ਬਛੜੂ ਨਹੀਂ, ਝੋਟਾ ਵੀ ਪਸ਼ੂ ਹੁੰਦਾ ਕਿਹੜਾ ਸਿੱਟੀ ਲੱਗਿਆ ਹੁੰਦਾ ਹੈ। ਓ ਸਾਧੂ ਓ ਤੂੰ ਬਹੁਤ ਠੰਡਾ ਚੱਲ ਰਿਹਾ। ਓ ਜੇ ਮੈਂ ਕੋਲੇ ਪਾ ਲਾਂ ਅੰਦਰ ਓ ਜੇ ਤੇਰਾ ਹੀ ਹਾਲ ਰਿਹਾ ਜਾਨ ਆਉਣ ਤੱਕ ਲੱਡੂ ਵੀ ਨਹੀਂ ਬੱਟੇ ਜਾਣੇ। ਓ ਤੈਨੂੰ ਪਤਾ ਨਹੀਂ ਜਿੰਦਰਾ ਜਵਾਨੀ ਪਹਿਲੇ ਤਾਂ ਮੈਂ ਇੱਕੋ ਟਾਈਮ ਪੰਜਾਂ ਦਾ ਵਿਆਹ ਪੁਕਟਾ ਦਿੰਦਾ ਸੀ। ਓ ਰਹਿਣ ਦੇ ਕਾਹਨੂੰ ਆਉਂਦਾ ਗੱਪਾਂ ਲੱਗ ਗਿਆ ਮਾਰਨਾ। ਓ ਤੈਨੂੰ ਪਤਾ ਨਹੀਂ ਇਹਨਾਂ ਗੱਲਾਂ ਦਾ, ਤੂੰ ਉਦੋਂ ਨਿਆਣਾ ਸੀ। ਨਿਆਣਾ ਸੀ ਆ ਜਾਓ ਆ ਚੱਕ ਹੋ ਜਾ ਕੰਨਾਂ ਕਿ ਲੈ ਜਾ ਚੱਕ ਕੇ ਅੰਦਰ ਪਚੇ ਬਾਹੀ ਜਾਂਦਾ ਖੜਾ ਕਦੋਂ ਦਾ। ਤੈਨੂੰ ਆਪਣੇ ਗੁੱਸੇ ਦਾ ਲਾਹਾ ਲੈਣਾ ਜੇ ਫਿਰ ਮਾਰੀ ਮੈਂ ਵੈਸੇ ਤੈਨੂੰ ਮਾਸੜ ਕੇ ਦੇ ਕਰੂੰਗਾ। ਆਇਓ ਜੱਬਾ ਓ ਮੈਂ ਕੀ ਤੇਰੀਆਂ ਕੱਚੀਆਂ ਪਕੌੜੀਆਂ ਕਰਤੀਆਂ ਸੀ ਜਿਹੜਾ ਹਾ ਬੇਹਾ ਬਟੂਰਾ ਮਾਰਿਆ ਮੇਰੇ ਮੱਥੇ। ਓ ਤੇਰੇ ਜੰਮ ਨਾਲੋਂ ਤਾਂ ਤੇਰੀ ਮਾਂ ਬਾਜ਼ਾਰ ਚੋਂ ਇੱਕ ਹੀ ਚੱਲ ਲੈ ਆਉਂਦੀ, ਘੱਟ ਤੋਂ ਘੱਟ ਠੰਡ ਚ ਨਿਕਟਾ ਰਹਿੰਦੀ। ਓ ਪਿਓ ਪੁੱਤ ਖੜੇ ਇੱਥੇ ਗੱਲਾਂ ਦੀ ਕੜਾਹੀ ਚਾੜੀ ਰੱਖੋਗੇ, ਕੋਈ ਕੰਮ ਵੀ ਕਰੋਗੇ ਦੇਖ ਲੈ ਸਾਧੂਆ ਕਿਤੇ ਇੱਥੇ ਵੀ ਤੇਰੇ ਨਾਲ ਸੁਣਾ ਵਾਲੀ ਨਾ ਹੋ ਜੇ। ਹੋਈ ਤਾਂ ਤੇਰੇ ਪਾਪੇ ਨਾਲ ਵੀ ਬੁਰੀ ਥੀ ਛਪਾੜ ਦੇ ਮੇਲੇ ਤੇ ਕਿਹੜਾ ਛਪਾਰਿਆ ਦੇ ਮੇਲੇ ਤੇ ਮੇਰੀ ਦੁਕਾਨ ਤੇ ਖੜੇ ਜੇ ਪਾਪੇ ਨੇ ਪੂਜੀ ਛੇੜਤੀ। ਅੱਛਾ ਫੇਰ ਕੀ ਥੀ? ਪੂਜੀ ਨੇ ਲੈ ਲਿਆ ਗੋਜਾ ਥੱਲੇ ਫਿਰ ਗਿਣ ਗਿਣੀ ਬਾਲੋ ਛਾਈਆਂ ਖਵਾਈਆਂ ਜੇ ਪਾਪੇ ਨੂੰ। ਚੱਲ ਜੇ ਪਾਪੇ ਵਾਲੀ ਤਾਂ ਪਤਾ ਲੱਗ ਗਈ, ਪਰ ਸੁਨਾਮ ਵਾਲੀ ਕੀ ਸੀ ਸਾਧੂ ਬਾਬੇ? ਉੱਥੇ ਮੈਂ ਅੱਜ ਬੁੜੀ ਛੇੜਤੀ ਥੀ। ਚੁੱਪ ਹੋਏ, ਉਹ ਤੈਨੂੰ ਪਤਾ ਨਹੀਂ ਇਹਨਾਂ ਗੱਲਾਂ ਦਾ, ਤੂੰ ਉਦੋਂ ਨਿਆਣਾ ਸੀ। ਹਾਂ ਬਾਪੂ ਗੁਰਦੁਆਰੇ ਜਾ ਕੇ ਉਹ ਦੇਗੇ ਬਣਾ ਹੀ ਦੋ ਜਿਹਨਾਂ 'ਚ ਆਪਾਂ ਖੀਰ ਬਣਾਈ ਸੀ, ਬਾਕੀ ਸਾਰਾ ਕੁਝ ਠੀਕ ਆ। ਪਹੁੰਚ ਗਿਆ ਮੈਂ, ਬਾਹਾਂ ਕੜਗੀਆਂ ਪਿਓ ਬਿਨਾ, ਕੱਲ ਤਾਂ ਆਇਆ ਹਜੇ ਉਹਦੇ ਕੋਲੋਂ। ਲੱਖੇ ਬਾਈ ਬਹੁਤ ਸੋਹਣਾ ਬਾਈ ਇੰਗਲੈਂਡ, ਬੰਦਾ ਤੂੰ ਭਾਵੇਂ ਇੱਕ ਨੰਬਰ ਦਾ ਘਟੀਆ ਪਰ ਬਾਈ ਮੈਂ ਤੈਨੂੰ ਦੱਸ ਨਹੀਂ ਸਕਦਾ ਇੰਗਲੈਂਡ ਕਿੰਨਾ ਸੋਹਣਾ। ਇੱਕ ਜੱਫੀ ਪਾ ਦੇ ਵੀਰ ਮਿੰਟ ਪਰੇ ਮਾਰ ਜੱਫੀ ਪਾਉਣ ਨੂੰ ਜੀ ਕਰਦਾ ਇਹਦਾ। ਓਕੇ ਹੁਣ ਤੂੰ ਬਹੁਤੀਆਂ ਐਕਟਿੰਗਾਂ ਨਾ ਕਰ, ਜਿਹੜਾ ਬਾਕੀ ਦਾ ਪੇਮੈਂਟ ਬਚਿਆ ਨਾ 10,000 pounds ਉਹ ਕੱਢ। ਕਿਹੜੇ 10,000 pounds? ਮੇਰੇ ਕੋਲ ਨਹੀਂ ਹੈਗਾ ਕੁਝ, ਗੱਲ ਸੁਣ ਲਓ ਮੇਰੀ, ਮੇਰੇ ਕੋਲ 3,700 rupees ਸਾਰੇ ਦਹਾਂ ਦਹਾਂ ਲਿਆ ਮੈਂ ਹਾਰਾਂ ਚੋਂ ਕੱਢ ਕੇ ਲਿਆ ਵਿਆਹ ਵਾਲਿਆਂ ਚੋਂ। ਤੂੰ ਤਾਂ ਪ੍ਰੋਮਿਸ ਕੀਤਾ ਸੀ ਕਿ ਬਾਕੀ ਦੀ ਪੇਮੈਂਟ ਇੰਗਲੈਂਡ ਆ ਕੇ ਕਰੇਗਾ,
ਲੱਖੇ ਇਹਦੇ ਬੈਗ ਚੈੱਕ ਕਰ ਲੈ ਫੜਾ ਓਏ ਕਿੱਥੇ ਲੁਕੋ ਕੇ ਰੱਖਿਆ ਪੌੜ ਤੂੰ ਤੈਨੂੰ ਸਿੰਗਲੈਂਡ ਲੈ ਕੇ ਆਇਆ ਕੋਈ ਬੰਗਲਾਦੇਸ਼ ਨਹੀਂ ਲੈ ਕੇ ਆਏ ਬੁੱਢਾ ਤਾਂ ਕਿ ਮੇਰੇ ਤੂੰ ਪੌਂਡ ਸੌਰੀ ਕੱਛਾ ਦੂਜਾ ਵੀ ਕੱਛਾ ਉਹ ਤੀਜਾ ਵੀ ਕੱਛਾ ਕੁਛ ਉੱਤੇ ਪਾਉਣ ਨੂੰ ਵੀ ਲੈ ਕੇ ਆਇਆ ਤੇ ਸਾਰੇ ਤੇੜ ਪਾਉਣ ਵਾਲੇ ਚੱਕ ਲਿਆ ਮੈਂ ਤੈਨੂੰ ਕਿਹਾ ਸੀ ਪੈਸੇ ਦੀਆਂ ਗੱਲਾਂ ਚੰਗੀ ਤਰ੍ਹਾਂ ਕਰ ਲਈ ਕਿੱਥੇ ਆ ਪੇਮੈਂਟ ਕਿੱਥੇ ਆ ਪੇਮੈਂਟ ਯਾਰ ਮੈਂ ਚੰਡੋਲ ਦੇ ਗੱਲੇ ਤੇ ਬੈਠਾ ਜਿਹੜਾ ਤੁਹਾਨੂੰ ਬੁੱਕਾਂ ਭਰ ਕੇ ਦੇ ਦਿਆਂ ਮੈਂ ਚੰਡੋਲ ਦਾ ਗੱਲਾ ਲੰਡਨ ਆਈ ਦੀ ਗੱਲ ਕਰਦਾ ਯਾਰ ਤੂੰ ਕਿਉਂ ਨਹੀਂ ਸਮਝਦਾ ਆਈ ਨੀਡ ਦ ਪੇਮੈਂਟ ਇਫ ਆਈ ਡੋਨਟ ਗੈਟ ਇਟ ਦੈਨ ਓ ਗੋਡ ਗੀਤ ਤੂੰ ਫਿਕਰ ਨਾ ਕਰ ਮੈਂ ਹੁਣ ਇੰਗਲੈਂਡ ਆ ਗਿਆ 10,000 ਪਾਉਂਡ ਉਹ ਬਸ ਕਰ ਓਏ ਐ ਪਾਉਂਡ ਨਾਂ ਤਾਂ ਬੜਾ ਰੱਖਿਆ ਮੇਜਰ ਜਰਮਨ ਸਿੰਘ ਮਾਨ ਜਿਵੇਂ ਜੈਪੁਰ ਦਾ ਕੱਲਾ ਹੀ ਰਾਜਾ ਹੁੰਦਾ ਆਈ ਡੋਨਟ ਨੋ ਬਟ ਯੂ ਹੈਂਡਲ ਦਿਸ ਔਰ ਵੇਅਰ ਥਰੂ ਅੰਡਰਸਟੂਡ ਓਕੇ ਪੈਸੇ ਕੱਢਣੇ ਪੈਣਗੇ ਤੈਨੂੰ ਲੱਖੇ ਬਾਈ ਯਾਰ ਫਿਕਰ ਕਿਉਂ ਕਰਦਾ ਆਪਾਂ ਕਰਾਂਗੇ ਕੁਛ ਨਾ ਕੁਛ ਆਪਾਂ ਨਹੀਂ ਤੂੰ ਕੱਲਾ ਹੀ ਕਰੇਗਾ ਆ ਬੈ ਕੀਦਾ for that Okay Vira ਮੇਰਾ ਡੈਡੀ ਦੇ ਹੱਥਾਂ ਦੀਆਂ ਪੱਕੀਆਂ ਰੋਟੀਆਂ ਅੱਖਾਂ ਨੂੰ ਵੜਾਈ ਦਿਲ ਕਰਦਾ ਉਹ ਬਾਥਰੂਮ 'ਚ ਕਿਹੜਾ ਪਿਓ ਤੈਨੂੰ ਖਵਾਉਂਦਾ ਰਿਹਾ ਡੋਸੇ ਆ ਜੇ ਇੰਗਲੈਂਡ ਵਾਲੇ ਪਿਓ ਦੇ ਹੱਥਾਂ ਦੇ ਮੂਲੀ ਵਾਲੇ ਪਰੌਂਠੇ ਖਾਣੇ ਤਾਂ ਬਾਹਰ ਆ ਜਾ ਲੱਖੇ ਵੀਰ ਹਾਂ ਬਈ ਉਹ ਪੁੱਛਣਾ ਸੀ ਯਾਰ ਮਾੜਾ ਜਿਹਾ ਨਹਾਉਣਾ ਧੋਣਾ ਕਿਵੇਂ ਬਈ ਇੱਥੇ ਆ ਸ਼ਾਵਰ ਲੱਗਿਆ ਹੋਇਆ ਛੱਡ ਲੈ ਉਹ ਸਮਝ ਆ ਗਈ ਬਈ ਨਹਾਉਣਾ ਲੱਗ ਗਿਆ ਪਤਾ ਮੈਂ ਪੁੱਛਣਾ ਸੀ ਬਈ ਧੋਣਾ ਕਿਵੇਂ ਬਈ ਉਹ ਧੋਈਦਾ ਨਹੀਂ ਇੱਥੇ ਇੱਥੇ ਪੂੰਜੀਦਾ ਉਹ ਨਾਲੇ ਇੱਥੇ ਨਹਾਉਣ ਧੋਣ ਵਾਲੇ ਜ਼ੋਰ ਨਾ ਦੇ ਕਮਾਉਣ ਵਾਲੇ ਜ਼ੋਰ ਦੇ ਲੱਖੇ ਗੱਲ ਕਵਾਂ ਬਈ ਭੌਂਕ ਪਹਿਲੋਂ ਤਾਂ ਤੂੰ ਮੈਨੂੰ ਬਾਹਰੀ ਗੰਦਾ ਲੱਗਦਾ ਸੀ ਪਰ ਮੈਂ ਹਿਸਾਬ ਲਾਇਆ ਬਈ ਤੂੰ ਅੰਦਰੋਂ ਵੀ ਗੰਦਾ ਨਾਲੇ ਸੱਚ ਗੱਲ ਸੁਣ ਲਾ ਮੇਰੀ ਆਟੇ ਨੂੰ ਹੱਥ ਨਾ ਲਾਈ ਮੈਂ ਆਪੇ ਗੁੰਨੂਗਾ ਆ ਕੇ ਤੂੰ ਚੰਗਾ ਸਿਲਾ ਦਿੱਤਾ ਮੈਨੂੰ ਕਾਜੂ ਬਦਾਮ ਖਵਾਉਣ ਦਾ ਹੈ ਸਾਲਿਆ ਮੇਰਾ ਤਾਂ ਯਾਦ ਗੋਤੀ ਬਦਲਾ ਕੇ ਰੱਖਤਾ ਆਹ ਬਣਾ ਲਿਆ ਮੁਰਗਾ ਨਾਲ ਹੀ ਇੱਧਰ ਨੂੰ ਮੂੰਹ ਕਰ ਹੁਣ ਪਰਾਂ ਨੂੰ ਕਿਉਂ ਚੱਕਿਆ ਬਾਲੀਆਂ ਵੱਡੀਆਂ ਵੱਡੀਆਂ ਛੱਡਦਾ ਸੀ ਮੈਂ ਤਾਂ ਹੁਣ ਵੀ ਇਹੀ ਕਹਿਣਾ ਵੀ ਜੇ ਇੱਕ ਵਾਰੀ ਅੱਗੇ ਨੂੰ ਪੈਰ ਪੱਟ ਲੈਂਦਾ ਮੁੜ ਕੇ ਪਿੱਛੇ ਨਹੀਂ ਹਟਣਾ ਸੀ ਇਹਨੇ ਪੈਰ ਹੀ ਨਹੀਂ ਅੱਗੇ ਨੂੰ ਪੱਟਿਆ ਚੁੱਪ ਏ ਕੁੱਕੜ ਹਰਵਾ ਕੇ ਬਕਵਾਸ ਕਰੀ ਜਾਂਦਾ ਉਹ ਚੱਲ ਕੋਈ ਨਹੀਂ ਕਰਨੈਲ ਆਹ ਮੁੱਛਾਂ ਵਾਲੀ ਤਾਂ ਤੈਂ ਬਾਲੀ ਮਾੜੀ ਕੀਤੀ ਉਹਨਾਂ ਨਾਲ ਮੈਂ ਕਾਹਦੀ ਮਾੜੀ ਕੀਤੀ ਹੈ ਉਹ ਜੇ ਮੈਂ ਕਹਿੰਦੇ ਨਹੀਂ ਹੁੰਦੇ ਬਈ ਆਪ ਫਸੀਏ ਨਹੀਂ ਤੈਨੂੰ ਕੌਣ ਛੜਾਵੇ ਹਾਂ ਅਗਲੇ ਨੇ ਸੋਚਿਆ ਹੀ ਨਹੀਂ ਵੀ ਪੰਗਾ ਕਿਹਦੇ ਨਾਲ ਲੈਣ ਲੱਗਿਆ ਆਹੋ ਉਹਨੂੰ ਕਿਹੜਾ ਪਤਾ ਹੋਣਾ ਬਈ ਪੁੱਤਾਂ ਨਾਲੋਂ ਵੱਧ ਤਾਂ ਤੂੰ ਮੁੱਛਾਂ ਪਾਲਦਾ ਪਾਲਤਾ ਤਾਂ ਤੂੰ ਵੀ ਬਹੁਤ ਰਹੀ ਹੈ ਪਲ ਪਲ ਕੇ ਫਟਣ ਵਾਲੀ ਹੋਈ ਪੀਤਰੀ ਬੇਬੇ ਜੇ ਮੁੱਛਾਂ ਤੋਂ ਵੇਲ ਮਿਲੇ ਨਾ ਤਾਂ ਸ਼ੋਰ ਦੇ ਵਿਆਹ ਬਾਰੇ ਸੋਚ ਸਾਰੇ ਹਾਣੀ ਵਿਆਹੇ ਗਏ ਨੇ ਇਹਦੇ ਉਹ ਪੁੱਤ ਵੀ ਵਿਆਹਾਂਗੇ ਪਰ ਵਿਆਹਾਂਗੇ ਉਸ ਘਰ ਚ ਜਿੱਥੇ ਸਾਹਮਣੇ ਵਾਲਾ ਵੀ ਬਰਾਬਰ ਦੀ ਮੁੱਛ ਵਾਲਾ ਹੋਵੇ ਉਹ ਬਾਪੂ ਜੀ ਮੈਂ ਨੀ ਵਿਆਹ ਵੀ ਕਰਾਉਣਾ ਹਾਲੇ ਹਾਲੇ ਮੁੜ ਕੇ ਤੇਰਾ ਹੋਣਾ ਵੀ ਨੀ ਬੇਬੇ ਮੈਂ ਜਾਣਾ ਨਾ ਆਪਣੇ ਮਾਮੇ ਦੇ ਮੁੰਡੇ ਦੇ ਵਿਆਹ ਤੇ ਉੱਥੇ ਵਿਖਾਊ ਇਹਨੂੰ ਕੁੜੀ ਵੇਖੂਗੀ ਫਿਰ ਕਿੱਦਾਂ ਨਾ ਕਰਦਾ ਦੇਖ ਲੈ ਭਰਾਵਾ ਦੇਖਣ ਦਾ ਕਿਹੜਾ ਜੁਰਮਾਨਾ ਲੱਗਦਾ ਤੇਰਾ ਭਾਪਾ ਕਿਤੇ ਨੂੰਹ ਵੀ ਮੁੱਛਾਂ ਵਾਲੀ ਨਾ ਲੈ ਆਵੇ ਕਿਤੇ ਕਹਿੰਦਾ ਫਿਰ ਬਾਅਦ ਚ ਨੂੰ ਸੋਰਾ ਦੋਨੇ ਮੁਕਾਬਲੇ ਚਿੱਤਰ ਜਾਇਆ ਕਰਾਂਗੇ ਸਾਈਕਲ ਚ ਕਨੇਡਾ ਅਮਰੀਕਾ ਜਾ ਕੇ ਮਿਠਾਈਆਂ ਬਣਾਇਆ ਹੁੰਦਾ ਸੀ ਉਹ ਜਾਣਦੇ ਹੋ ਬਾਬਾ ਐਡੇ ਝੂਠ ਨਾ ਮਾਰ ਰਾਜ ਸਮੁੰਦਰ ਪਹਾੜ ਇੰਨਾ ਕੁਛ ਪੈਂਦਾ ਤੂੰ ਸਾਈਕਲ ਤੇ ਕਿਵੇਂ ਚਲੇ ਜਾਂਦਾ ਸੀ ਸਮੁੰਦਰ ਪਹਾੜ ਤਾਂ ਕੱਲ ਬਣੇ ਨੇ ਮੈਂ ਤਾਂ ਪੁਰਾਣੇ ਵੇਲੇ ਦੀਆਂ ਗੱਲਾਂ ਕਰਦਾ ਨਾ ਬਾਬਾ ਐਂ ਦੱਸ ਹਾਂ ਬਈ ਤੇਰੀ ਉਮਰ ਕਿੰਨੀ ਹੈ ਤੂੰ ਸਾਹਬ ਲੈ ਲੈ ਛੇੜਾ ਵੀ ਉਹ ਜੋ ਨਿੰਬੂ ਨਵੇਂ ਨਵੇਂ ਚੱਲੇ ਥੇ ਲੈ ਬਾਬਾ ਤਾਂ ਜੜੀਆਂ ਬੂਟੀਆਂ ਤੋਂ ਪਹਿਲਾਂ ਦਾ ਓਏ ਕਾਜ ਜਾ ਓ ਕਾਜ ਜਾ ਨਹੀਂ ਬਾਬਾ ਕਲੇਜਾ ਯਾਰ ਮੈਂ ਤੇਰੀ ਮਾਂ ਦਾ ਛਾ ਜਾ ਜਾ ਤੂੰ ਬੱਚੇ ਜਿਹਾ ਕੰਨ ਚੋੜ ਰਿਹਾ ਹੈ ਜਿੱਥੇ ਜਾ ਰਹੇ ਨੇ ਖਾ ਰਹੇ ਨੇ ਗੁੱਲੀ ਡੰਡਾ ਨਹੀਂ ਖੇਡਣਾ ਬਾਬਾ ਮੇਰਾ ਹੱਥ ਇੱਥੇ ਟਿਕਾ ਹੋਇਆ ਯਾਰ ਐ ਕਲੇਜਾ ਐ ਓ ਯਾਰ ਐਵੇਂ ਮਰੀਆਂ ਦਾ ਵੱਡਾ ਹਲਵਾਈ ਇਹ ਓ ਤੈਨੂੰ ਕੀ ਬਚਾਓ ਮੇਰੇ ਹਲਵਾਈ ਬਣੇ ਦਾ ਮੇਰੇ ਤੇ ਰੱਬ ਨੇ ਛੁਰੀ ਚ ਗੁਣ ਭਰੇ ਥੇ ਹਲਵਾਈ ਵਾਲੇ ਮੇਰੇ ਤਾਂ ਪਿੱਤ ਵੀ ਬਜਾਣੇ ਵਰਗੀ ਨਿਕਲ ਜੀ ਹੁੰਦੀ ਸੀ ਫਿਰ ਇਹਦੇ ਚ ਮੇਰਾ ਕੀ ਕਸੂਰ ਆ ਤੇਰਾ ਨਹੀਂ ਕਸੂਰ ਤੇਰੀ ਮਾਂ ਦਾ ਜਿਹਨੇ ਜੰਮ ਤੱਕ ਪੂਤ ਓ ਤੂੰ ਵੀ ਬਾਹਰ ਨਿਕਲਿਆ ਘੋੜਨੇ ਚੋਂ ਕੋ ਕਤੂਰੇ ਦੇ ਕੇ ਨਿਕਲੇਗਾ ਮੈਂ ਕਿਹੜਾ ਮਾਮਾ ਕਹਿਣਾ ਉਹਨੂੰ ਉੱਠ ਖੜ ਪਰਦੇ ਪਰਦੇ ਹਲ
सब तो पहले तो मौके दा अफसर मैनू ही समझो थोनू तो समझना ही पैना जी शक्ल तो लगते भी नहीं ओ गल सुनो मेरी मैं हैगा लैंडमैन ते मेरी याद तो बिना तुसी अंदर नहीं जा सकते ते याद तो मैं उदो ही तुहानू हुंना जदों मैं खुश हुंना हुण किवें जी तुसी हुण मैं खुश नहीं ते फिर कुतकताड़ी कट के करिए जी खुश ओ तुहानू शदाई है नहीं पता भई जिस बंदे तो कम लेना उहनू खुश किवें करीदा अच्छा चावल एक मिनट जी नहीं नहीं पता जी आ लो जी ओ बल्ले ओ शेरो देसी क्या होया खुश करन दा करो हीला अच्छा जी ते तरीका आहा ही रखना ओ भी कुत्ते दा वड्डा ही है हैं हां जी करांगे जी सत श्री अकाल ओ बल्ले ओ पारा भाई सारे इक्को जी आए ओ सुनो अज दा ताजा समाचार सुनो बाबा जे तू अज भी मेरी घरवाली दी चिट्ठी पढ़ी मैं तेरे गोली मार दूंगा छड दे तां भावे तोप नाल डा दे अज दा चिट्ठी पढ़ू गई फड़ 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 ले भी सुनो देखो जी अपना भावे ब्याह तां हो गया पर मैं ना जी अजे तक थोड़ी शक्ल नहीं देख सकी ओ बाबे मेरे नाल तां ना नाई ओ चंगा जिने घट तो घट थोड़ी शक्ल तां देख ली ओ मेरी चिट्ठी देख ना देखी आ भाभी दी फोटो ओए अगे भी सुनो अगे मेरी ना जी छोटी भैन दसदी सी के छोटियां ना अखा जमा ही बिल्लियां ने हुण ना जी जदों भी कोई साडे घर दे विच बिल्ला आके भांडे दे विच मुंह पाउंदा ना जी तां मेरी भैन ओनू जीजा जीजा कह के मैनू छेड़दी रहिंदी आ तैनू ज्यादा हसी आउंदी ओए बिल्ला बाबा तैनू सौण के मेरी ओए गाना बड़ी ओए तैनू सौण के पड़ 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 सौण जवाना हेलो पर्स फड़ मेरा नाले गल ध्यान नाल सुन ले जे गंडू वाले जीजे मगर लग के दारू पीती ना मैं तेरा खून बीजू पहला केड़ा छड्या मौके दे पटवारे दी जी दी कोई नहीं यार आजो भाई आजो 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 प्रभु आजा जीजा दे किवें अकड़िया बैठा आजा भज्जिया कोई ना साली तेल डोलन दी की लोड़ है मेरे गिट्टियां दी मलदी आ जाना मैं इधर सुन ले बुआ ठीक है तू क्यों मेरे ग्लूकोस लगे से मैं पीती हुई दी गल करती हां ओए इन्नी के नाल की हुंदा जट नु सस्सीकाल जी सस्सीकाल जंदा रे पुत्र तगड़ा पुत्र सस्सीकाल जी सस्सीकाल जी और साडू साहब टेप चल दी गिटार नु रखी है सस्सीकाल जी रोवो चोवो ले ला शगन दे भाई वे जीजा आज तो बड़ा दिल कट के लगता है दो दी था दस दा नोट दे जाना है किते निगाह ता नहीं कट गई तेरी ओ कोई गल नहीं साली साहिबा समझ लांगे आज जदी वध पीता गया नहीं की कहंदा है कुछ कहा जीजे ओ नहीं कहना दा की सी इक इक ता प्रौणा इना दा जेड़ा दिल कटदा है नंबरदार लीला से हो आ किथे रेड़ा पटवारी सू देख ले ए तेरे सामने साव नहीं कटदा ओ नाले जे साले दे ब्याह ते नहीं दिल कट के दिखावांगे होर किथे दिखावांगे कि नहीं ये तो वाला ही मुखौली है लोग सालियां नु टिचरा करदे हुंदे आ ए साडू नहीं करी जांदा ओ साडू साहब आ परस जा पाया करके तू भी मेनू सालिए लगदा है